ਕਾਦੇ ਵਾਸਤੇ ਲੋੜ ਤੈਨੂੰ ਕਾਦੀ ਲੋੜ ਸੀ ਕੀ ਲੋੜ ਸੀ ਤੈਨੂੰ ਹੈ ਤੈਨੂੰ ਜਾ ਸਕੂਲ ਜਾਣਾ ਹੁੰਦਾ ਨਹੀਂ ਬੁੱਤ ਜੇ ਤੈਨੂੰ ਖਾਣ ਵਾਸਤੇ ਪੈਸੇ ਨਹੀਂ ਦਿੱਤੇ ਹੈਗੇ ਫਿਰ ਤੂੰ ਥਾਣੇ ਆ ਗਿਆ ਲੋੜਾਂ ਵੀ ਪੂਰੀਆਂ ਕਰਦਾ ਇਹਨਾਂ ਨੂੰ ਜਿੰਨਾ ਵਾਰ ਪੈਸੇ ਦੀ ਲੋੜ ਹੁੰਦੀ ਆ ਦਸ ਵੀਹ ਕੰਮ ਤੋਂ ਆਊਗਾ ਹੀ ਇਹ ਨਾਲ ਦੀ ਨਾਲ ਲੈ ਕੇ ਜਾਣਗੇ ਫਿਰ ਐਂ ਕਾਹਤੋਂ ਕਰਦਾ ਸ਼ੀਰਾ ਜਦੋਂ ਮਰ ਹਜੋ ਨਹੀਂ ਇੱਕ ਜਗ੍ਹਾ ਤੇ ਖੜੇ ਰਹਿਣਾ ਪੁੱਤ ਜੀ ਡਿੱਗਿਆ ਫੇਰ ਕੱਲ ਭਾਜੀ ਇੱਥੇ ਬੱਚਿਆਂ ਤੂੰ ਚੱਲ ਚੱਲ ਮੈਨੂੰ ਇੱਕ ਗੱਲ ਦੱਸ ਜਿਹੜੀ ਮਤਲਬ ਹੁਣ ਤੇਰੇ ਗੁੱਟ ਪਈ ਸੀ ਇਹ ਤੂੰ ਗੁੱਟ ਮੰਗਦਾ ਸੀ ਤਾਂ ਪਈ ਸੀਗੀ ਗੁੱਟ ਵਾਸਤੇ ਪੈਸੇ ਮੰਗ ਰਿਹਾ ਸੀਗਾ ਹਾਂ ਚੀਜ਼ ਖਾਣ ਵਾਸਤੇ ਇਹਨਾਂ ਇਹਨਾਂ ਨੇ ਮਨਾ ਕਰਤਾ ਤੂੰ ਥਾਣੇ ਆ ਗਿਆ ਹਨਾ ਕਾਹ ਤੋਂ ਕਰਦੇ ਸੀ ਬਈ ਇਹਦੀ ਮੰਮੀ ਹਮੇਸ਼ਾ ਇਹਦਾ ਪੱਖ ਕਰ ਦੂਗੀ ਮੈਂ ਕਮਾਉਂਦਾ ਨੀ ਹੈਗਾ ਜਿਹਨੇ ਤੂੰ ਖਰਾਬ ਕਰਿਆ ਠੀਕ ਹੈ ਜੀ ਹੁਣ ਘਰ ਦਾ ਵੀ ਦੇਖਣਾ ਜੀ ਠੀਕ ਹੈ ਇੱਕ ਗੱਲ ਹੋਰ ਜਿੱਦ ਫੜ ਲਈ 100 ਰੁਪਏ ਲੈਣਾ 100 ਰੁਪਏ ਲੈ ਕੇ ਹਿੱਲੂ ਜੀ ਰੋਈ ਜਾਊ ਸਾਰਾ ਦਿਹਾੜੀ ਘਰ ਵੀ ਦੇਖ ਕੇ ਚੱਲੀ ਜਾਂਦਾ ਵੀ ਚੈਂ ਕਰਕੇ ਸਾਡੇ ਕੋਲ ਮਾਂ ਬਾਪ ਕੋਲ ਹੈਗਾ 100 ਰੁਪਿਆ ਬਾਕੀ ਇਹ ਦੱਸੂਗਾ ਕਿ ਉਹ ਕੀ ਕੰਮ ਕਰਦਾ ਨਾ ਪੁੱਤ ਪਾਪਾ ਨੇ ਤੇਰੇ ਐ ਨੀ ਕਰਦੇ ਹੁੰਦੇ ਹੁਣ ਤੂੰ ਐ ਦੱਸ ਇੱਥੇ ਇਹਨਾਂ ਦੀ ਬੇਇੱਜ਼ਤੀ ਹੁੰਦੀ ਤੇਰੇ ਸਾਹਮਣੇ ਵਧੀਆ ਲੱਗਦੀ ਹੈ ਤੁਸੀਂ ਕਹੇ ਪਾਪਾ ਜੀ ਕਹਿੰਦੇ ਹੁੰਦੇ ਪੁੱਤ ਐ ਨੀ